ਇਹਦਾ ਨਾਂ ਕੀ ਆ? ਰਾਧਾ ਜੀ ਗੰਗਾ। ਪੰਜਾਬੀ ਇੰਡਸਟਰੀ ਦੇ ਡਾਇਰੈਕਟਰ ਸ਼ਿਤਿਜ ਚੌਧਰੀ ਲੋਕਾਂ ਨੂੰ ਹਸਾਉਣ ਦੇ ਲਈ ਇੱਕ ਵਾਰੀ ਫੇਰ ਮਿਸਟਰ ਐਂਡ ਮਿਸਿਸ 420 ਤੋਂ ਬਾਅਦ ਯਾਨੀ ਕਿ ਉਹਦਾ ਸੀਕੁਅਲ ਮਿਸਟਰ ਐਂਡ ਮਿਸਿਸ 420 ਰਿਟਰਨਸ ਲੈ ਕੇ ਆਏ ਨੇ। ਇਸ ਮੂਵੀ ਵਿੱਚ ਸਟਾਰਕਾਸਟ ਤੁਹਾਨੂੰ ਥੋੜ੍ਹੀ ਚੇਂਜ ਨਜ਼ਰ ਆਏਗੀ, ਯਾਨੀ ਕਿ ਇਸ ਮੂਵੀ ਦੇ ਸਟਾਰਕਾਸਟ ਵਿੱਚ ਤੁਹਾਨੂੰ ਨਜ਼ਰ ਆਉਣਗੇ ਜੱਸੀ ਗਿੱਲ, ਰਣਜੀਤ ਬਾਵਾ, ਜਸਵਿੰਦਰ ਭੱਲਾ, ਗੁਰਪ੍ਰੀਤ ਘੁੱਗੀ, ਕਰਮਜੀਤ ਅਨਮੋਲ, ਪਾਇਲ ਰਾਜਪੂਤ ਅਤੇ ਅਨੀਤਾ ਦੇਵਗਨ। ਜੇ ਮੈਨੂੰ ਸੁੱਤਾ ਪੈ ਨੂੰ ਡੇਂਗੂ ਮੱਛਰ ਲੜ ਜਾਂਦਾ, ਮੈਨੂੰ ਕਿਹਨੇ ਸਾਹਮਣਾ ਸੀ? 5 ਵਜੇ ਤੋਂ ਬਾਅਦ ਡੇਂਗੂ ਮੱਛਰ ਹੁੰਦਾ ਹੀ ਨਹੀਂ। ਇਸ ਮੂਵੀ ਦੇ ਟ੍ਰੇਲਰ ਤੋਂ ਹੀ ਹਿਸਾਬ ਲਗਾਇਆ ਜਾ ਰਿਹਾ ਕਿ ਇਸ ਮੂਵੀ ਦੀ ਸਟੋਰੀ ਬਹੁਤ ਹੀ ਵਧੀਆ ਅਤੇ ਲੋਕਾਂ ਨੂੰ ਐਂਟਰਟੇਨ ਕਰਨ ਵਾਲੀ ਮੂਵੀ ਹੈ। ਇਸ ਮੂਵੀ ਦੇ ਵਿੱਚ ਜੱਸੀ ਗਿੱਲ ਅਤੇ ਕਰਮਜੀਤ ਅਨਮੋਲ ਨੇ ਕੁੜੀਆਂ ਦਾ ਰੋਲ ਪਲੇ ਕੀਤਾ ਹੈ ਅਤੇ ਇੱਕ 420 ਦੀ ਗੇਮ ਖੇਡਦੇ ਨੇ ਜੋ ਕਿ ਲੋਕਾਂ ਨੂੰ ਬਹੁਤ ਹੀ ਹਸਾਉਂਦੀ ਹੈ ਅਤੇ ਉਹਨਾਂ ਨੂੰ ਐਂਟਰਟੇਨ ਕਰਦੀ ਹੈ। ਗੱਲ ਆਪਣੀ 2 ਕਿੱਲਿਆਂ ਦੀ ਹੋਈ ਹੈ, ਹੁਣ ਤਾਂ ਰਾਧਾ ਕਰ ਪੁੱਲਰ 5 ਕੀ ਲੈ ਲਓ ਜੀ ਤੇਰਾ ਮਰੀ ਬੈਠੇ। ਇਸ ਮੂਵੀ 'ਚ ਇੱਕ ਮੈਸੇਜ ਵੀ ਦਿੱਤਾ ਗਿਆ, ਯਾਨੀ ਕਿ ਨਸ਼ਿਆਂ ਦੇ ਖਿਲਾਫ ਮੈਸੇਜ, ਜੋ ਕਿ ਬਹੁਤ ਹੀ ਵਧੀਆ ਚੀਜ਼ ਹੈ ਅੱਜ ਦੇ ਯੂਥ ਦੇ ਲਈ। ਸੋ ਇਹ ਮੈਸੇਜ ਦੇ ਨਾਲ ਨਾਲ ਲੋਕਾਂ ਨੂੰ ਫੁੱਲ ਔਨ ਐਂਟਰਟੇਨਮੈਂਟ ਵੀ ਮਿਲ ਰਿਹਾ, ਫੁੱਲ ਔਨ ਮਸਤੀ ਵੀ ਮਿਲ ਰਹੀ ਹੈ। ਇਸ ਮੂਵੀ ਦੇ ਪੂਰੇ ਸ਼ੋਜ਼ ਹਾਊਸਫੁੱਲ ਜਾ ਰਹੇ ਨੇ। ਸੋ ਹੁਣ ਆਪਾਂ ਵੀ ਚੱਲਦੇ ਹਾਂ ਲੋਕਾਂ ਦੇ ਕੋਲ ਅਤੇ ਦੇਖਦੇ ਹਾਂ ਉਹਨਾਂ ਨੂੰ ਮੂਵੀ ਕਿੰਨੀ ਕੁ ਪਸੰਦ ਆ ਰਹੀ ਹੈ। ਭਾਅ ਜੀ ਕਿੱਦਾਂ ਲੱਗੀ ਮੂਵੀ? ਔਸਮ, ਵਧੀਆ ਭਾਅ ਜੀ, ਵਧੀਆ ਵਧੀਆ, ਬਹੁਤ ਅੱਤ ਫਿਲਮ ਭਾਅ ਜੀ, ਸਟਾਰਕਾਸਟ ਦੀ ਐਕਟਿੰਗ, ਇਹਨਾਂ ਦੀ ਸਟੋਰੀ ਲਾਈਨ ਵਧੀਆ, ਸਾਰੀ ਫਿਲਮ ਬਹੁਤ ਮਸਤ, ਲਾਸਟ ਇਮੋਸ਼ਨਲ ਹੋ ਗਈ ਥੋੜ੍ਹੀ ਜੀ। ਬਹੁਤ ਵਧੀਆ, ਬਹੁਤ ਵਧੀਆ, ਨਸ਼ਿਆਂ ਦੇ ਖਿਲਾਫ਼ ਹੈ, ਮੇਰੇ ਕੋਲ ਇੱਦਾਂ ਦੀਆਂ ਫਿਲਮਾਂ ਚਾਹੀਦੀਆਂ। ਬਹੁਤ ਕਿੰਨੇ ਸਟਾਰ ਦੋਗੇ? 5 ਰਣਜੀਤ ਬਾਬਾ ਦੀ ਐਕਟਿੰਗ ਕਿੱਦਾਂ ਲੱਗੀ? ਬਹੁਤ ਅੱਛੀ ਲੱਗੀ, ਬਹੁਤ ਅੱਛੀ। ਕਿੰਨੇ ਸਟਾਰ ਦੋਗੇ? 5 5 ਨੰਬਰ 1 ਫਿਲਮ, ਬਹੁਤ ਵਧੀਆ ਜੀ, ਬਹੁਤ ਵਧੀਆ ਮੂਵੀ। ਐਂਡ ਗੰਗਾ ਬੜੀ ਮੈਲੀ ਕੀਤੀ। ਬਹੁਤ ਵਧੀਆ। ਕਿੰਨੇ ਸਟਾਰ ਦੋਗੇ? 5 4.5। ਬਹੁਤ ਵਧੀਆ ਜੱਸੀ ਦਾ ਰੋਲ, ਬਹੁਤ ਵਧੀਆ ਸੀ, ਕੁੜੀ ਤੋਂ ਬਣ ਕੇ ਬੜਾ ਹੀ ਵਧੀਆ ਲੱਗਦਾ ਸੀ। ਕਿਹੜਾ ਡਾਇਲੋਗ ਤੁਹਾਨੂੰ ਇਸ ਮੂਵੀ 'ਚ ਸਭ ਤੋਂ ਜ਼ਿਆਦਾ ਪਸੰਦ ਆਇਆ? ਗੰਗਾ ਮੈਲੀ ਕੀਤੀ ਬਸ। ਆਂਟੀ ਕਿੱਦਾਂ ਲੱਗੀ ਮੂਵੀ? ਬਹੁਤ ਵਧੀਆ ਬੇਟਾ, ਬਹੁਤ ਵਧੀਆ ਮੂਵੀ ਲੱਗੀ। ਕਿੰਨੇ ਸਟਾਰ ਦੋਗੇ ਮੂਵੀ? 5 ਹੀ ਦਵਾਂਗਾ। ਪਹਿਲੀ ਜ਼ਿਆਦਾ ਵਧੀਆ ਸੀ, ਆਹ ਜ਼ਿਆਦਾ ਵਧੀਆ? ਆਹ ਜ਼ਿਆਦਾ ਵਧੀਆ, ਇਹ ਵਧੀਆ ਜੀ, ਵਧੀਆ ਆ, ਇਹ ਜ਼ਿਆਦਾ ਵਧੀਆ। ਕੀ ਡਿਫਰੈਂਟ ਲੱਗਾ ਇਸ ਮੂਵੀ 'ਚ? ਇਹ 'ਚ ਡਿਫਰੈਂਟ ਆ, ਬਹੁਤ ਵਧੀਆ ਉਹਨਾਂ ਨੇ ਐਕਟਿੰਗ ਕੀਤੀ ਆ, ਜੱਸੀ ਗਿੱਲ ਨੇ, ਰਣਜੀਤ ਬਾਵਾ ਨੇ, ਬਹੁਤ ਵਧੀਆ। ਕਿਹਦੀ ਐਕਟਿੰਗ ਸਭ ਤੋਂ ਜ਼ਿਆਦਾ ਬੈਸਟ ਲੱਗੀ ਤੁਹਾਨੂੰ? ਜੱਸੀ ਗਿੱਲ, ਪਛਾੜ ਨਹੀਂ ਹੁੰਦਾ ਸੀਗਾ ਸਾਰਿਆਂ ਦੀ। ਕੋਈ ਡਾਇਲੋਗ ਇਸ ਮੂਵੀ 'ਚ ਸਭ ਤੋਂ ਜ਼ਿਆਦਾ ਪਸੰਦ ਆਇਆ ਹੋਵੇ? ਯੈਸ, ਗੱਲਾਂ 2 ਯੈਸ ਔਰ ਨੋ। ਓਕੇ, ਗੱਲਾਂ ਯੈਸ ਔਰ ਗੱਲਾਂ 2 ਯੈਸ ਔਰ ਨੋ, ਠੀਕ ਹੈ। ਕਿੰਨੇ ਸਟਾਰ ਦੋਗੇ ਮੂਵੀ ਨੂੰ? 5 ਪੂਰਾ ਦਾ ਪੂਰੇ ਸਟਾਰ। ਬਹੁਤ ਅੱਛੀ ਥੀ ਮੂਵੀ, ਬਹੁਤ ਅੱਛੀ ਥੀ ਮੂਵੀ। ਜੈਸੇ ਅੰਦਰ ਹੂਟਿੰਗ ਹੋ ਰਹੀ ਸੀ, ਵੈਸੇ ਬਾਹਰ ਵੀ ਕਰ ਦੋ ਜ਼ਰਾ, ਮਜ਼ਾ ਆ ਗਿਆ। ਬਹੁਤ ਐਸੀ ਫਿਲਮ ਆਉਂਦੀ ਬਾਅਦ, ਫੁੱਲ ਕਾਮੇਡੀ, ਟੂ ਗੁੱਡ ਮੂਵੀ, ਜੱਸੀ ਗਿੱਲ ਵਾਕਿੰਗ, ਬਹੁਤ ਐਂਡ ਫਿਲਮ, ਫਸਟ ਕਲਾਸ। ਕਿੰਨੇ ਸਟਾਰ ਦੋਗੇ? 5 ਔਰ ਕਿਸ ਕੀ ਐਕਟਿੰਗ ਆਪਕੋ ਸਭ ਸੇ ਜ਼ਿਆਦਾ ਅੱਛੀ ਲੱਗੀ? ਉਹ ਆਪਣਾ ਕਰਮਜੀਤ ਅਨਮੋਲ ਦੀ, ਜਸਵਿੰਦਰ ਭੱਲਾ, ਜਸਵਿੰਦਰ ਭੱਲਾ, ਮੂਵੀ ਬਹੁਤ ਘੈਂਟ ਲੱਗੀ ਆ, ਬਹੁਤ ਪੰਜਾਬੀ ਵਧੀਆ, ਉਹਨਾਂ ਦੀ ਜਿਹੜੀ ਲੈਂਗੁਏਜ ਬਹੁਤ ਵਧੀਆ ਕੀਤੀ ਗਈ ਆ, ਇੰਨਾ ਮਜ਼ਾ ਆਇਆ ਦੇਖ ਕੇ, ਕਮੇਡੀ ਫੁੱਲ, ਢਿੱਡ ਮਤਲਬ ਕਿ ਦੁਖਣ ਲੱਗ ਪਏ ਸਾਡੇ, ਬਹੁਤ ਬਹੁਤ ਮਜ਼ਾ ਆਇਆ ਦੇਖ ਕੇ ਫਿਲਮ। ਤੋ 5 ਮੇ ਸੇ ਕਿਤੇ ਸਟਾਰਸ ਦੋ? 5 ਮੇ ਸੇ 5 ਹੀ ਦੂੰਗਾ, 10 ਮੇ ਸੋ 10 ਮੇ 10 ਵੀ ਦਿੱਤਾ। ਆਲਮੋਸਟ ਇਹ ਮੂਵੀ ਸਭ ਨੂੰ ਬਹੁਤ ਹੀ ਪਸੰਦ ਆ ਰਹੀ ਹੈ, ਸਭ ਲੋਕ ਥੀਏਟਰਸ ਤੋਂ ਹੱਸਦੇ ਹੋਏ ਬਾਹਰ ਨਿਕਲ ਰਹੇ ਨੇ। ਜੇ ਗੱਲ ਕਰੀਏ ਸਟਾਰ ਦੀ ਤਾਂ ਮੈਂ ਇਸ ਮੂਵੀ ਨੂੰ ਦੂੰਗਾ 4.5 ਸਟਾਰ। ਸੋ ਹੁਣ ਤੁਸੀਂ ਮੈਨੂੰ ਦਿਓ ਇਜਾਜ਼ਤ, ਮੈਂ ਅਗਲੀ ਵਾਰੀ ਫਿਰ ਹਾਜ਼ਰ ਹੋਊਂਗਾ ਇੱਕ ਨਵੀਂ ਮੂਵੀ ਦੇ ਮਸਾਲੇਦਾਰ ਰਿਵਿਊ ਨਾਲ। ਬਾਏ।